पंजाबी स्टडी पॉइंट 60 जी वेख रहे सारे ही व्यूअर्स का इस चैनल पर एक बार फिर बहुत बहुत स्वागत। मैं अमरजीत कौर अगली वीडियो लैके आप जी के सन्मुख पेश हैगी हाँ। तो इस वीडियो विच चल रही लड़ी दे विच आपां श्रेणी 12वीं विषय है चोणवी पंजाबी 13 मार्च नूं जो फाइनल एग्जाम है उस दे लई एक बहुत ही इंपॉर्टेंट वीडियो एक सैंपल पेपर है तीसरा। इस तो पहले आप दो सैंपल पेपर डिस्कस कर चुके हैं हुण आपां तीसरा सैंपल पेपर डिस्कस करना है ताकि विद्यार्थियों की इस विषय नाल संबंधित वध तो वध तैयारी हो सके उन्होंने वध तो वध नंबर आ जाए। तो यह जो वीडियो हैगी पंजाब स्कूल सिक्ख्या बोर्ड दे सिलेबस के नाल संबंधित हैगी है। ज़्यादा समा ना लेंदे हुए आप जिहड़ा है प्रश्न पत्र डिस्कस करते हैं। पहला प्रश्न है जो सुंदर लिखाई दे लई राखवा है 5 नंबर ने, इसलिए तुहानू चाहीदा हैगा कि तुसीं अपनी लिखाई नूं साफ सुथरी अते कट वड नूं अवॉइड करके लिखो ताँ कि तुसीं ये 5 नंबर फ्री दे प्राप्त कर सको। दूसरा प्रश्न है वस्तुनिष्ठ प्रश्नों का, तो इस दे विच 15 जिहड़े हैगे ने वस्तुनिष्ठ प्रश्न होणगे, हरेक प्रश्न दे 2 नंबर मिलने ने और 3 अंकों का यह प्रश्न होगा। बड़ा ही इंपॉर्टेंट हैगा तो इस विषय दे नाल संबंधित पूरे दे पूरे इंपॉर्टेंट वस्तुनिष्ठ प्रश्न रिवीजन वीडियोज़ दे विच पाए हुए ने बेटा, तुसीं सारे दे सारे रिवाइज़ कर लेने ने। इस चैनल की प्लेलिस्ट दे विच फटाफट रिवीजन वाले भाग नूं लभ के तां हुण इस प्रश्न पत्र दे विच ऊड़ा भाग दे विच जो प्रश्न हैगे ने एक जां दो शब्दां दे उत्तर देने हुंदे ने आपां ने। तां पहला प्रश्न है सुल्तान बाहू दीआं छी हरफियां दा विशा की है, तां इस दा उत्तर की है इश्क हकीकी। एक इश्क मिजाजी हुंदा बेटे, एक हुंदा इश्क हकीकी भाव परमात्मा दा प्यार। दूसरा प्रश्न किस्सा यूसुफ जुलैखा किस देश नाल संबंधित है, इसका उत्तर की है मिस्र नाल। अगला प्रश्न है तीसरा कहानी का कथानक किहो जिहा हुंदा है, इसका उत्तर है संखेप अते सरल। अगला प्रश्न रंगमंच उत्ते किस चीज़ का खास प्रबंध हुंदा है, रंगमंच की हुंदी है स्टेज। हुण स्टेज के उत्ते नाटक जां एकांगी खेडी जांदी है ते उहदे उत्ते रोशनियां दा अते आवाज़ दा जिहड़ा है सही प्रबंध हुंदा तां कि जिहड़े रंगमंच उत्ते पेश कीती गई पेशकारी है दर्शकों तक चंगी तरह पहुँच सके, इसलिए रोशनियां ते आवाज़ का खास प्रबंध किया जाता है। अगला प्रश्न है जिथे किसी चीज़ की वड्याई की हो उत्थे केड़ा अलंकार पैदा हुंदा है, इसका उत्तर है उपमा अलंकार। अगले जिहड़े प्रश्न हैगे ने आड़ा भाग बहुविकल्पी प्रश्न भाव जिहड़े हैगे ने ऑप्शनस दित्तियां होईयां ने, सुल्तान बाहू ने पंजाबी विच किन्नियां छी हरफियां लिखियां हैगियां ने, तां ऑप्शनां 4 ने 194 196 198 199, तां इसका उत्तर की है 196। दूसरा प्रश्न है पंजाबी किस्सा काव अनुसार जंड हेठां सौरहे किस प्रीत नायक नूं मारिया जांदा है, बड़ा ही सौखा प्रश्न हैगा। तां रांझे नूं नहीं, ये नहीं हैगा, मिर्जे नूं ये ठीक हैगा, तो बाकी जिहड़े ऑप्शन ये गलत हैगे ने क्योंकि मिर्जा साहब मिर्जे नूं जिहड़ा है जंड थल्ले मार दिता गया सी। अगला प्रश्न है सतयुग का सुभाअ किहो जिहा है, तां उत्तर की हैगे ने ऑप्शनस ने बुरा ये भी गलत है, चिड़चिड़ा ये भी गलत है, सतपुरखी ये भी गलत है, तो सतोगुणी चंगे गुणों वाला ठीक है, ये ऑप्शनस ठीक है। चौथा प्रश्न है किहड़ी साहित्यक रचना विच लेखक वालों अपना जीवन ब्यौरा आप लिखा जाता है, देखो सारी लाइन स्पष्ट हैगी है अपना जीवन ठीक है, जे तो कला जीवन हुंदा फिर तो आप जीवनी कह देनी सी, हुण अपना जीवन आप लिखना की हुंदा स्वै जीवनी ठीक है। अगला प्रश्न वीरा मेरा बड़ा दलेर तुक की रचना किहड़े छंद विच होई है, तो इसका उत्तर की है चौपाई छंद दे विच, ते इस दे विच 8+7 मात्रा वाला जिहड़ा है छंद की वरतों वरत्या गया हैगा चौपाई छंद ठीक है। अगे हैगा सही अते गलत दसना हुण आपां ने, हाशम ने पंजाबी विच सस्सी पुन्नू प्रसिद्ध किस्सा लिखिया सीगा, इह जिहड़ा है लाइन ठीक हैगी आ क्योंकि आपां बेटे देखो किस्से काव ते किस कवि ने जिहड़े ओह आम तौर पर रट सकते हैं, कोई बहुते औखे नहीं है,
ਵੀ ਜਿਵੇਂ ਅਸੀਂ ਕਹਿੰਦੇ ਵਾਰਸ ਨੇ ਰਾਂਝੀ ਰਾਂਝੇ ਦਾ ਕਿੱਸਾ ਲਿਖਿਆ, ਪੀਲੂ ਨੇ ਮਿਰਜ਼ਾ ਸਾਹਿਬਾਂ ਦਾ ਕਿੱਸਾ ਲਿਖਿਆ, ਹੈ ਨਾ। ਇਸੇ ਤਰ੍ਹਾਂ ਕਾਦਰ ਯਾਰ ਨੇ ਪੂਰਨ ਭਗਤ ਦਾ ਕਿੱਸਾ ਲਿਖਿਆ, ਠੀਕ ਹੈ, ਅਤੇ ਹਾਸ਼ਮ ਨੇ ਸੱਸੀ ਪੰਮੂ ਦਾ ਕਿੱਸਾ ਲਿਖਿਆ ਸੀਗਾ। ਕਾਦਰ ਯਾਰ ਦਾ ਜਨਮ 1809 ਈਸਵੀ ਦੇ ਵਿੱਚ ਹੋਇਆ। ਇਹ ਲਾਈਨ ਗਲਤ ਹੈਗੀ ਹੈ, ਕਿਉਂਕਿ ਕਾਦਰ ਯਾਰ ਦਾ ਜਨਮ ਹੈ 1805 ਈਸਵੀ ਦੇ ਵਿੱਚ ਹੋਇਆ ਸੀਗਾ। ਜੀਵਨੀ ਘਟਨਾਵਾਂ ਦੀ ਬਿਆਨਬਾਜ਼ੀ ਹੈ, ਇਹ ਲਾਈਨ ਵੀ ਗਲਤ ਹੈ, ਕਿਉਂਕਿ ਬਿਆਨਬਾਜ਼ੀ ਨਹੀਂ ਹੈ, ਇਹ ਚਿੱਤਰਨ ਹੁੰਦਾ ਘਟਨਾਵਾਂ ਦਾ ਜੀਵਨੀ ਦੇ ਵਿੱਚ। ਅੱਗੇ ਹੈ ਦਵਈਆ ਮਾਤ੍ਰਿਕ ਪ੍ਰਕਾਰ ਦਾ ਛੰਦ ਹੈ, ਇਹ ਠੀਕ ਹੈ, ਕਿਉਂਕਿ ਇਹਦੇ ਵਿੱਚ ਮਾਤਰਾਵਾਂ ਦੀ ਗਿਣਤੀ ਦੇ ਅਨੁਸਾਰ ਹੀ ਜਿਹੜਾ ਹੈ ਇਹ ਕਵਿਤਾ ਲਿਖੀ ਜਾਂਦੀ ਹੈਗੀ ਆ। ਪੂਨੀ ਉਰਦੂ ਜ਼ਬਾਨ ਵਿੱਚ ਬਣੀ ਫਿਲਮ ਸੀ, ਇਹ ਲਾਈਨ ਗਲਤ ਹੈਗੀ ਹੈ, ਕਿਉਂਕਿ ਇਹ ਜਿਹੜੀ ਪੂਨੀ ਨਾਮ ਦੀ ਫਿਲਮ ਸੀਗੀ ਇਹ ਤਾਮਿਲ ਭਾਸ਼ਾ ਦੇ ਵਿੱਚ ਬਣੀ ਸੀਗੀ, ਅਤੇ ਇਹ ਆਪਣਾ ਫਿਲਮਾਂ ਵਿੱਚ ਪ੍ਰਵੇਸ਼ ਪਾਠ ਦੇ ਵਿੱਚੋਂ ਲਿਆ ਗਿਆ ਹੈ, ਜਿਹਦੇ ਵਿੱਚ ਦਾਰਾ ਸਿੰਘ ਆਪਣੀ ਜਿਹੜੇ ਜੀਵਨ ਦੀਆਂ ਘਟਨਾਵਾਂ ਲਿਖਦੇ ਹੈਗੇ ਨੇ। ਅਗਲਾ ਸਾਡਾ ਤੀਸਰਾ ਪ੍ਰਸ਼ਨ ਹੈ, ਹੇਠ ਲਿਖੇ ਕਾਵਿ ਟੁੱਟਿਆਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਦੱਸ ਕੇ ਵਿਆਖਿਆ ਕਰੋ। ਤਾਂ ਇਹ ਪ੍ਰਸ਼ਨ 2+5 7 ਨੰਬਰਾਂ ਦਾ ਹੁੰਦਾ, ਅਤੇ ਇਹਦੇ ਵਿੱਚ ਦੋ ਪੈਰੇ ਹੁੰਦੇ ਨੇ। ਬੇਟਾ ਇੱਕ ਬਹੁਤ ਹੀ ਇੰਪੋਰਟੈਂਟ ਗੱਲ ਨੋਟ ਕਰ ਲਵੋ, ਪੇਪਰ ਦੇ ਵਿੱਚ ਵਧੀਆ ਨੰਬਰ ਲੈਣ ਲਈ, ਪਹਿਲਾ ਪੈਰਾ ਹਮੇਸ਼ਾ ਹੀ ਸੂਫੀ ਕਾਵਿ ਦੇ ਵਿੱਚ ਹੁੰਦਾ ਅਤੇ ਦੂਸਰਾ ਪੈਰਾ ਗੁਰਮਤਿ ਕਾਵਿ ਦੇ ਵਿੱਚੋਂ ਹੁੰਦਾ, ਕਿਉਂਕਿ ਅਸੀਂ ਪ੍ਰਸੰਗ ਲਿਖਣਾ ਹੁੰਦਾ 2 ਨੰਬਰ ਦਾ, ਅਤੇ ਪ੍ਰਸੰਗ ਜਦੋਂ ਅਸੀਂ ਲਿਖਦੇ ਹੈਗੇ ਹਾਂ ਤਾਂ ਉਹਦੇ ਵਿੱਚ ਇਹ ਲਾਈਨ ਲਿਖਣੀ ਹੈਗੀ ਹੈ ਬੇਟਾ। ਤਾਂ ਅਸੀਂ ਜਿਹੜਾ ਹੈ ਪਹਿਲਾ ਪੈਰਾ ਪੜ੍ਹ ਕੇ ਦੇਖਦੇ ਹਾਂ ਵੀ ਕਿਸ ਦੀ ਰਚਨਾ ਹੈ। ਕਿਆ ਸਮਝਾਈਏ ਗਿਆਨ ਅਗਿਆਨੀ ਜੀਵ ਕੋ, ਪੜ੍ਹੀ ਭਰਮ ਕੀ ਚੂਕ ਭਜੋ ਨਹੀਂ ਪੀਵ ਕੋ, ਨਿੰਮ ਨਾ ਮਿੱਠੀ ਹੋਏ ਸਿੰਚ ਗੁੜ ਘਿਓ ਸਿਓ, ਵਜੀਦਾ ਜੈਸਾ ਹੋਏ ਸੁਭਾਓ ਜਾਏਗਾ ਜੀਓ ਸਿਓ। ਹੁਣ ਇੱਥੇ ਵਜੀਦਾ ਸ਼ਬਦ ਆ ਗਿਆ ਬੇਟਾ, ਧਿਆਨ ਨਾਲ ਦੇਖਣਾ ਹੈਗਾ। ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਬੇਟੇ ਜਿਹੜੀ ਕੁਐਸਚਨ ਪੇਪਰ ਦੇ ਵਿੱਚ ਹੀ ਪਈਆਂ ਹੁੰਦੀਆਂ ਨੇ, ਸਾਨੂੰ ਲੱਭਣ ਦੀ ਲੋੜ ਨਹੀਂ ਪੈਣੀ। ਦੇਖੋ ਸਾਡਾ ਜਿਹੜਾ ਹੈ, ਪਹਿਲੀ ਗੱਲ ਆਪਾਂ ਨੂੰ ਪਤਾ ਲੱਗਿਆ ਸੂਫੀ ਕਾਵਿ ਹੈਗਾ ਇਹ, ਠੀਕ ਹੈ। ਤਾਂ ਦੂਸਰੀ ਗੱਲ ਵਜ਼ੀਦ, ਹੁਣੇ ਆਪਣਾ ਨਾਂ ਲਿਖ ਦਿੱਤਾ। ਇੱਕ ਸ਼ਾਹ ਹੁਸੈਨ ਜੀ, ਉਹ ਵੀ ਹੁਸਾਨ ਕਹਿੰਦੇ ਹੈਗੇ ਨੇ। ਇੱਕ ਸਾਡੇ ਹਾਸ਼ਮ ਜੀ ਵੀ ਆਪਣਾ ਨਾਮ ਜ਼ਰੂਰ ਲਿਖਦੇ ਹੈਗੇ ਨੇ, ਅਤੇ ਵਾਰਸ ਸ਼ਾਹ ਵੀ ਲਿਖਦਾ। ਅਤੇ ਇਸ ਤਰ੍ਹਾਂ ਆਪਾਂ ਧਿਆਨ ਨਾਲ ਦੇਖੀਏ ਤਾਂ ਆਪਾਂ ਨੂੰ ਕੁਝ ਗੱਲਾਂ ਦਾ ਕੁਐਸਚਨ ਪੇਪਰ ਦੇ ਵਿੱਚੋਂ ਹੀ ਪਤਾ ਲੱਗ ਜਾਂਦਾ ਹੈਗਾ। ਤਾਂ ਫਿਰ ਅਸੀਂ ਇਸਦਾ ਪ੍ਰਸੰਗ ਜਿਹੜਾ ਲਿਖਣਾ ਹੈ ਉਹਦੇ ਵਿੱਚ ਅਸੀਂ ਲਿਖ ਸਕਦੇ ਹੈਗੇ ਹਾਂ ਕਿ ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ। ਹੁਣ ਇਹਦਾ ਨਾਮ ਤੁਹਾਨੂੰ ਪਤਾ ਹੋਊ ਸ਼ਾਇਦ ਕਿ ਪੰਜਾਬੀ ਮੱਧਕਾਲੀ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਦੇ ਵਿੱਚੋਂ ਲਈ ਗਈ ਹੈਗੀ ਆ, ਅਤੇ ਇਹ ਇਸਦੇ ਸੂਫੀ ਕਾਵਿ ਭਾਗ ਦੇ ਵਿੱਚੋਂ ਲਈ ਗਈ ਹੈਗੀ ਆ। ਅਤੇ ਇਸ ਦੇ ਵਿੱਚ ਇਹ ਜਿਹੜਾ ਸ਼ਲੋਕ ਹੈਗੇ ਨੇ ਇਹ ਵਜ਼ੀਦ ਜੀ ਦੇ ਲਿਖੇ ਹੋਏ ਨੇ, ਅਤੇ ਇਸ ਸ਼ਲੋਕ ਦੇ ਵਿੱਚ ਜਿਹੜਾ ਹੈ ਵਜ਼ੀਦ ਜੀ ਅਗਿਆਨੀ ਮਨੁੱਖ ਦੇ ਸੁਭਾਅ ਦੀ ਗੱਲ ਕਰਦੇ ਹੈਗੇ ਨੇ ਵੀ ਉਹ ਕਿਹੋ ਜਿਹਾ ਹੁੰਦਾ, ਉਹਦਾ ਸੁਭਾਅ ਕਿਵੇਂ ਅਸੀਂ ਉਹਨੂੰ ਬਦਲ ਨਹੀਂ ਸਕਦੇ। ਉਹ ਕੀ ਕਹਿੰਦੇ ਹੈਗੇ ਨੇ, ਪਹਿਲਾਂ ਇਹ ਪ੍ਰਸੰਗ ਲਿਖ ਲਿਆ ਤਾਂ ਆਪਾਂ ਹੁਣ ਅਸੀਂ ਇਹਦਾ ਵਿਆਖਿਆ ਲਿਖਾਂਗੇ ਕਿ ਇਸ ਸ਼ਲੋਕ ਦੇ ਵਿੱਚ ਵਜ਼ੀਦ ਜੀ ਕਹਿੰਦੇ ਹਨ ਕਿ ਇਹ ਜੀਵ ਬਹੁਤ ਅਗਿਆਨੀ ਹੈ, ਅਗਿਆਨੀ ਜੀਵ ਹੈ ਨਾ ਲਿਖਿਆ ਨਾ, ਬਹੁਤ ਹੀ ਅਗਿਆਨੀ ਹੈ। ਇਸ ਨੂੰ ਅਸੀਂ ਕੀ ਸਮਝਾ ਸਕਦੇ ਹੈਗੇ ਵੀ ਅਸੀਂ ਇਸ ਨੂੰ ਬਹੁਤਾ ਸਮਝਾ ਨਹੀਂ ਸਕਦੇ, ਕਿਉਂ? ਕਿਉਂਕਿ ਇਹ ਬਹੁਤਾ ਅਗਿਆਨੀ ਹੈ। ਪੜ੍ਹੀ ਭਰਮ ਕੀ ਚੂਕ ਭਜੇ ਨਹੀਂ ਪੀਵ ਕੋ, ਪੜ੍ਹੀ ਭਰਮ ਕੀ ਚੂਕ, ਅਤੇ ਇਸ ਨੂੰ ਜਿਹੜਾ ਹੈ ਵਹਿਮਾਂ ਭਰਮਾਂ ਦੀ ਭੁੱਲ ਹੋ ਗਈ ਹੈ, ਭਾਵੇਂ ਇਹ ਭਰਮਾਂ ਦੇ ਵਿੱਚ ਪੈ ਗਿਆ ਹੈ, ਭੁੱਲ ਜਾਂਦਾ ਹੈ। ਭਜੇ ਨਹੀਂ ਪੀਵ ਕੋ, ਭਜੇ ਹੁੰਦਾ ਸਿਮਰਨ ਕਰਨਾ, ਅਤੇ ਇਸ ਕਰਕੇ ਉਹ ਭੁੱਲ ਰਿਹਾ ਹੈਗਾ, ਆਪਣਾ ਅਸਲੀ ਕੰਮ ਭੁੱਲ ਰਿਹਾ ਹੈ ਜੋ ਸੰਸਾਰ ਦੇ ਵਿੱਚ ਆਉਣ ਦਾ, ਅਤੇ ਇਸ ਲਈ ਉਹ ਉਸ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਰਦਾ। ਪੀਵ ਦਾ ਅਰਥ ਹੈ ਪਰਮਾਤਮਾ, ਉਸ ਪਰਮਾਤਮਾ ਦਾ ਸਿਮਰਨ, ਪ੍ਰਭੂਪਤੀ ਦਾ ਸਿਮਰਨ ਨਹੀਂ ਕਰਦਾ, ਅਤੇ ਉਹਦੇ ਮਨ ਦੇ ਵਿੱਚ ਜਿਹੜਾ ਭੁੱਲ ਭੁਲੇਖੇ ਪਏ ਹੋਏ ਹੈਗੇ ਨੇ, ਅਸੀਂ ਉਸਨੂੰ ਸਮਝਾ ਨਹੀਂ ਸਕਦੇ। ਨਿੰਮ ਨਾ ਮਿੱਠੀ ਹੋਏ ਸਿੰਚ ਗੁੜ ਘਿਓ ਸਿਓ। ਤਾਂ ਹੁਣ ਉਹ ਇੱਕ ਉਦਾਹਰਨ ਦਿੰਦੇ ਨੇ ਕਿ ਸਾਡੀ ਪ੍ਰਕਿਰਤੀ ਦੇ ਵਿੱਚ ਅਸੀਂ ਨਿੰਮ ਜਾਣਦੇ ਹਾਂ, ਸਾਰੇ ਨਿੰਮ ਦਾ ਰੁੱਖ ਹੁੰਦਾ ਨਾ, ਤਾਂ ਨਿੰਮ ਦੇ ਪੱਤੇ ਹੁੰਦੇ ਨੇ ਕਿ ਉਹ ਜਿਹੜਾ ਕੌੜੀ ਹੁੰਦੀ ਹੈ, ਹਮੇਸ਼ਾ ਉਹਦਾ ਸਵਾਦ ਕੌੜਾ ਹੁੰਦਾ ਹੈ, ਵੀ ਜੇਕਰ ਅਸੀਂ ਨਿੰਮ ਦੇ ਪੱਤਿਆਂ ਨੂੰ ਘਿਓ ਅਤੇ ਗੁੜ ਦੋਹਾਂ ਦੇ ਨਾਲ ਲਪੇਟ ਕੇ ਵੀ ਖਾ ਲਈਏ ਤਾਂ ਵੀ ਉਹ ਮਿੱਠੀ ਨਹੀਂ ਹੁੰਦੀ, ਉਹਦਾ ਸੁਭਾਅ ਉਹਦਾ ਜਿਹੜਾ ਸਵਾਦ ਕੌੜੇ ਦਾ ਕੌੜਾ ਹੀ ਰਹਿੰਦਾ। ਅਤੇ ਇਸ ਕਰਕੇ ਜਿਹੜਾ ਆ ਗਿਆਨੀ ਮਨੁੱਖ ਆ ਇਹ ਵੀ ਆਪਣਾ ਸੁਭਾਅ ਨਹੀਂ ਬਦਲ ਸਕਦਾ, ਜਿਵੇਂ ਨਿੰਮ ਹੈ ਗੁੜ ਅਤੇ ਘਿਓ ਵਿੱਚ ਲਪੇਟ ਕੇ ਖਾਧੀ ਜਾਵੇ ਤਾਂ ਵੀ ਕੌੜੀ ਹੁੰਦੀ ਹੈ। ਅਤੇ ਇਸੇ ਤਰ੍ਹਾਂ ਵਜ਼ੀਦ ਜੀ ਕੀ ਕਹਿੰਦੇ ਨੇ, ਵਜ਼ੀਦਾ ਜੈਸੇ ਹੋਏ ਸੁਭਾਓ ਜਾਏਗਾ ਜੀਓ ਸਿਓ। ਅਤੇ ਵਜ਼ੀਦ ਜੀ ਕਹਿੰਦੇ ਨੇ ਵੀ ਜਿਸ ਮਨੁੱਖ ਦਾ ਜਿਹੋ ਜਿਹਾ ਵੀ ਸੁਭਾਅ ਹੈ,
ਉਹ ਉਸ ਤਰ੍ਹਾਂ ਦਾ ਹੀ ਰਹਿੰਦਾ ਹੈ, ਅਸੀਂ ਉਸ ਨੂੰ ਬਦਲ ਨਹੀਂ ਸਕਦੇ। ਜਿਵੇਂ ਅਸੀਂ ਆਮ ਵੀ ਕਹਿੰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਭਾਅ ਬਦਲ ਜਾਂਦੇ ਨੇ, ਸੁਭਾਅ ਨਹੀਂ ਬਦਲਦੇ। ਤਾਂ ਤਾਂ ਸਾਡਾ ਪਹਿਲਾ ਪੈਰਾ, ਅਤੇ ਦੂਸਰਾ ਜੋ ਸਾਡਾ ਪੈਰਾ ਹੈ ਉਹ ਹੈ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਇਹ ਲਾਈਨਾਂ ਕਿੱਥੋਂ ਨੇ? ਗੁਰਮਤਿ ਕਾਵਿ ਦੇ ਵਿੱਚ। ਆਪਾਂ ਨੂੰ ਪਤਾ ਹੀ ਹੈ ਕਿ ਇੱਕ ਪੈਰਾਗ੍ਰਾਫ ਆਪਾਂ ਨੂੰ ਆਉਣਾ ਸੂਫੀ ਕਾਵਿ ਦੇ ਵਿੱਚ, ਦੂਸਰਾ ਪੈਰਾ ਆਉਣਾ ਗੁਰਮਤਿ ਕਾਵਿ ਦੇ ਵਿੱਚ, ਠੀਕ ਹੈ। ਹੁਣ ਇਹ ਗੁਰਮਤਿ ਕਾਵਿ ਦੇ ਵਿੱਚੋਂ ਹੈਗਾ ਪੈਰਾ। ਕਰਨਾ ਆਪਾਂ ਦੇਖੋ ਪੇਪਰ ਦੇ ਵਿੱਚ ਆਪਾਂ ਅਟੈਂਪਟ ਇੱਕੋ ਹੀ ਕਰਨਾ, ਸਾਨੂੰ ਆਪਸ਼ਨ ਹੈਗੀ ਹੈ ਜਾਣ ਦੀ। ਪਰ ਜਿਹੜੇ ਵਿਦਿਆਰਥੀ ਬਹੁਤ ਹੁਸ਼ਿਆਰ ਹੁੰਦੇ ਨੇ ਕਈ ਵਾਰ ਉਹ ਦੋਨੋਂ ਹੀ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਵੀ ਐਗਜ਼ਾਮੀਨਰ ਆਪਣੀ ਮਰਜ਼ੀ ਨਾਲ ਜਿਹਦੇ 'ਚ ਵੱਧ ਨੰਬਰ ਦੇਣੇ ਚਾਹੂਗਾ ਫਿਰ ਉਹ ਨੰਬਰ ਗਿਣੇ ਜਾ ਸਕਦੇ ਨੇ, ਠੀਕ ਆ। ਤਾਂ ਹੁਣ ਇਸ ਪੈਰੇ ਦੀ ਜਿਹੜੀ ਹੈਗੀ ਆਪਾਂ ਪ੍ਰਸੰਗ ਲਿਖਣਾ ਹੈਗਾ ਪਹਿਲਾਂ। ਇਹ ਸ਼੍ਰੀ ਗੁਰੂ ਅੰਗਦ ਦੇਵ ਜੀ ਦੂਜੀ ਪਾਤਸ਼ਾਹੀ ਦਾ ਲਿਖਿਆ ਹੋਇਆ ਹੈਗਾ, ਅਤੇ ਇਸ ਦਾ ਜਿਹੜਾ ਹੈਡਿੰਗ ਕੀ ਹੈਗਾ ਇਹੀ ਹੈ ਇਹ ਜੱਗ ਸੱਚੇ ਕੀ ਹੈ ਕੋਠੜੀ। ਤਾਂ ਇਸਦਾ ਪ੍ਰਸੰਗ ਅਸੀਂ ਲਿਖਾਂਗੇ ਕਿ ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਪੰਜਾਬੀ ਕਾਵਿ ਝਲਕਾਂ, ਮੱਧਕਾਲੀਨੀ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਉਸਦੇ ਵਿੱਚੋਂ ਲਈ ਗਈ ਹੈਗੀ ਆ। ਅਤੇ ਇਹਦੇ ਵਿੱਚ ਇਹ ਰਚਨਾ ਦੂਜੀ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਰਚਨਾ ਹੈਗੀ ਆ। ਇਸ ਦਾ ਸਿਰਲੇਖ ਹੈ ਇਹ ਜੱਗ ਸੱਚੇ ਕੀ ਹੈ ਕੋਠੜੀ। ਤਾਂ ਇਸ ਕਾਵਨ ਦੇ ਵਿੱਚ ਗੁਰੂ ਜੀ ਨੇ ਸਮਝਾਇਆ ਹੈ ਕਿ ਇਹ ਸੰਸਾਰ ਹੈ ਉਹ ਸੱਚੇ ਪਰਮਾਤਮਾ ਦੀ ਨਿਵਾਸ ਸਥਾਨ ਹੈਗਾ, ਅਤੇ ਸਾਨੂੰ ਉਸਦੇ ਹੁਕਮ ਦੇ ਅਨੁਸਾਰ ਹੀ ਚੱਲਣਾ ਪੈਂਦਾ ਹੈਗਾ। ਤਾਂ ਵਿਆਖਿਆ 'ਚ ਕੀ ਲਿਖਾਂਗੇ ਕਿ ਗੁਰੂ ਜੀ ਇਸ ਕਾਵਨ ਵਿੱਚ ਕਹਿੰਦੇ ਹੈਗੇ ਨੇ ਕਿ ਇਹ ਸੰਸਾਰ ਜਗ ਦਾ ਸੰਸਾਰ ਸੱਚੇ ਕੀ ਹੈ ਕੋਠੜੀ, ਉਹ ਸੱਚੇ ਪਰਮਾਤਮਾ ਦੀ ਦਾ ਹੀ ਨਿਵਾਸ ਸਥਾਨ ਹੈ, ਸੱਚੇ ਕਾ ਵਿੱਚ ਵਾਸ, ਅਤੇ ਉਹ ਪਰਮਾਤਮਾ ਹੀ ਇਸ ਸੰਸਾਰ ਵਿੱਚ ਨਿਵਾਸ ਕਰਦੇ ਨੇ। ਇੱਕ ਨਾ ਹੁਕਮ ਸਮਾਇ ਲਏ ਇੱਕ ਹੁਕਮਾਂ ਕਰੇ ਵਿਨਾਸ, ਅਤੇ ਉਹ ਪਰਮਾਤਮਾ ਦੀ ਹੀ ਮਰਜ਼ੀ ਹੈ ਕਿ ਉਹ ਕੁਝ ਲੋਕਾਂ ਨੂੰ ਜਿਹੜਾ ਹੈ ਆਪਣੇ ਹੁਕਮਾਂ ਦੇ ਅਨੁਸਾਰ ਚਲਾ ਲੈਂਦਾ ਹੈ, ਆਪਣੇ ਨਾਲ ਤੋਰ ਲੈਂਦਾ ਹੈ, ਆਪਣੇ ਵਿੱਚ ਸਮਾ ਲੈਂਦਾ ਹੈ। ਅਤੇ ਇੱਕ ਕੁਝ ਲੋਕ ਅਜਿਹੇ ਹੁੰਦੇ ਨੇ ਜਿਸ ਨੂੰ ਆਪਣੇ ਹੁਕਮ ਦੇ ਨਾਲ ਉਹਦਾ ਨਾਸ਼ ਵੀ ਕਰ ਸਕਦਾ ਹੈਗੇ ਨੇ ਪਰਮਾਤਮਾ। ਇੱਕ ਨਾ ਭਾਣੇ ਕੱਢ ਲਏ ਇੱਕ ਨਾ ਮਾਇਆ ਵਿੱਚ ਨਿਵਾਸ, ਤਾਂ ਫਿਰ ਅਜਿਹੇ ਸੰਸਾਰ ਦੇ ਉੱਤੇ ਅਜਿਹੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਆਪਣੀ ਮਰਜ਼ੀ ਦੇ ਅਨੁਸਾਰ ਜਿਹੜਾ ਮੋਹ ਮਾਇਆ ਦੇ ਚੱਕਰ ਵਿੱਚੋਂ ਬਾਹਰ ਕੱਢ ਲੈਂਦਾ ਹੈ ਭਾਣੇ ਉਹਨਾਂ ਮਰਜ਼ੀ ਨਾਲ, ਅਤੇ ਦੂਜਿਆਂ ਨੂੰ ਮਾਇਆ ਵਿੱਚ ਨਿਵਾਸ। ਅਤੇ ਕੁਝ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਨਿਵਾਸ ਫਿਰ ਮਾਇਆ ਦੇ ਵਿੱਚ ਹੀ ਰਹਿੰਦਾ, ਇਹ ਵੀ ਉਸ ਪਰਮਾਤਮਾ ਦੀ ਮਰਜ਼ੀ ਹੀ ਹੁੰਦੀ ਹੈਗੀ ਆ, ਉਹ ਜਿਹੜਾ ਹੈਗਾ ਮਾਇਆ ਦੇ ਲਾਲਚ ਵਿੱਚ ਹੀ ਪਏ ਰਹਿੰਦੇ ਨੇ। ਇਹ ਵੀ ਆਖਣਾ ਸਭ ਜਾ ਪਈ ਕਿ ਕਿਸੇ ਆਣੇ ਰਾਸ, ਇਹ ਵੀ ਆਖਣਾ ਜਾ ਪਈ। ਤਾਂ ਗੁਰੂ ਜੀ ਕਹਿੰਦੇ ਹੈਗੇ ਨੇ ਵੀ ਅਸੀਂ ਇਹ ਕਹਿ ਨਹੀਂ ਸਕਦੇ ਕਿ ਕਿਸ ਨੂੰ ਕਿਹੜੀ ਚੀਜ਼ ਰਾਸ ਆਉਣੀ ਹੈ, ਕਿਹੜੀ ਚੀਜ਼ ਚੰਗੀ ਹੋ ਸਕਦੀ ਹੈ, ਕਿਸ ਚੀਜ਼ ਨਾਲ ਉਸਦਾ ਬੇੜਾ ਪਾਰ ਹੋ ਸਕਦਾ ਹੈ, ਕਿਸ ਨਾਲ ਉਸਦਾ ਬੇੜਾ ਡੁੱਬ ਸਕਦਾ ਹੈ, ਉਸ ਪਰਮਾਤਮਾ ਨੂੰ ਹੀ ਪਤਾ ਹੈ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ। ਤਾਂ ਗੁਰੂ ਜੀ ਕਹਿੰਦੇ ਹੈਗੇ ਨੇ ਕਿ ਜਿਸ ਵਡਭਾਗੀ ਗੁਰਮੁਖ ਨੂੰ ਤੇ ਉੱਤੇ ਜਿਹੜਾ ਹੈ ਪਰਮਾਤਮਾ ਆਪਣੀ ਮਿਹਰ ਕਰਦਾ ਹੈ, ਆਪਣਾ ਗਿਆਨ ਰੂਪੀ ਚਾਨਣ ਬਖਸ਼ਦਾ ਹੈ, ਫਿਰ ਉਹ ਹੀ ਇਹਨਾਂ ਸਾਰੀਆਂ ਜਿਹੜੀਆਂ ਗੱਲਾਂ ਨੂੰ ਜਾਣ ਸਕਦਾ ਹੈ, ਗੁਰੂ ਜੀ ਇਹਨਾਂ ਪਰਮਾਤਮਾ ਦੇ ਇਸ ਵਰਤਾਰੇ ਦੀ ਸਮਝ ਉਸਨੂੰ ਹੀ ਆ ਸਕਦੀ ਹੈਗੀ ਆ, ਠੀਕ ਹੈ। ਅਤੇ ਅੱਗੇ ਹੈ ਸਾਡਾ ਚੌਥਾ ਕੁਸ਼ਚਨ, ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਿਖੋ। ਨਾਨਕ ਪਰਖ ਹੈ ਆਪ ਕਹੋ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਰਚਨਾ ਹੈਗੀ ਆ, ਠੀਕ ਹੈ। ਅਤੇ ਦੂਸਰਾ ਹੈ ਘਿਓ ਸ਼ੱਕਰ ਅਤੇ ਮੈਦਾ ਮਿਲਦਾ ਏ ਕੁੱਤਿਆਂ। ਹੁਣ ਦੇਖੋ ਜਿਹੜੇ ਆਹ ਕਾਵਬੰਦ ਨੇ ਇਹ ਵੀ ਇਸ ਗੁਰੂ ਸਾਹਿਬ ਦੇ ਨੇ ਦੂਸਰੇ ਨੇ, ਅਤੇ ਇਹ ਕਾਵਬੰਦ ਵੀ ਵਜ਼ੀਰ ਜੀ 'ਤੇ ਲਿਖਿਆ ਹੋਇਆ ਹੈਗਾ, ਹੈ ਨਾ। ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਹੈ, ਤੁਸੀਂ ਜੇਕਰ ਧਿਆਨ ਨਾਲ ਪੜ੍ਹੋਗੇ ਤਾਂ ਕਈ ਵਾਰ ਕੁਸ਼ਚਨ ਦੇ ਵਿੱਚ ਆਂਸਰ ਮਿਲ ਜਾਂਦਾ, ਹੈ ਨਾ। ਤਾਂ ਪਹਿਲਾ ਜੋ ਸਾਡਾ ਕਾਵਬੰਦ ਹੈਗਾ ਨਾਨਕ ਪਰਖ ਹੈ ਆਪ ਕੋ, ਇਹਦਾ ਕੇਂਦਰੀ ਭਾਵ ਜੇ ਲਿਖਣਾ ਹੋਵੇ ਤਾਂ ਕੀ ਹੈ ਕਿ ਸੱਚਾ ਪਾਰਖੂ ਦੂਜਿਆਂ ਦੇ ਵਿਕਾਰ ਜਾਂ ਉੱਗਣ ਲੱਭਣ ਦੀ ਥਾਂ ਆਪਣੇ ਆਤਮਿਕ ਰੋਗ ਅਤੇ ਉਸਦਾ ਇਲਾਜ ਲੱਭਣ ਦੇ ਵਿੱਚ ਜਿਹੜਾ ਹੈ ਆਪਣਾ ਸਮਾਂ ਬਤੀਤ ਕਰਦਾ ਹੈ, ਅਤੇ ਹੋਰਨਾਂ ਲੋਕਾਂ ਦੇ ਨਾਲ ਝਗੜੇ ਝੇੜੇ ਕਰਨ ਦੀ ਥਾਂ 'ਤੇ ਆਪਣੇ ਮਸਲੇ ਪ੍ਰਭੂ ਨਾਲ ਸਾਂਝ ਪਾ ਕੇ ਅਤੇ ਆਪਣਾ ਸਮਾਂ ਸਤਸੰਗੀਆਂ ਦੇ ਨਾਲ ਗੁਜ਼ਾਰਦਾ ਹੋਇਆ ਆਪ ਵੀ ਤਰ ਜਾਂਦਾ ਹੈ ਅਤੇ ਹੋਰਾਂ ਨੂੰ ਤਾਰਨ ਦੇ ਲਈ ਪ੍ਰਮਾਣਿਕ ਵਿਚੋਲਾ ਬਣ ਜਾਂਦਾ ਹੈ। ਅਤੇ ਦੂਸਰਾ ਜੋ ਸਾਡਾ ਸ਼ਲੋਕ ਹੈ ਵਜੀਦ ਜੀ ਦਾ, ਤਾਂ ਇਹਦਾ ਆਪਾਂ ਨੇ
केंद्री भाव करना है। ये आप पढ़िया होया है भी घ्यो शक्कर ते मैदा मिलता कुत्तिया है ना, भी दस्या है भी जिहड़ा परमात्मा। तां इस काबन दे विच आपां देखिया सीगा श्लोक दे विच भी वजीर जी ने की कहा सीगा कि घ्यो ते शक्कर मैदा मिलता कुत्तिया, जिन्हां दा पींदे दुद्ध सो मरदे भुखिया, बीजण गाहुण वाहुण खड़सन बन कर, वजीदा कौन साहिब नूं आखे इंज नहीं इंज कर। तां इस श्लोक दे विच फिर वजीर जी ने की कहा है भी इह परमात्मा दी ही मर्जी है कि वह बड़ा ही बेपरवाह है। उसके भाणे दे विच तां कई बार जिवें कुत्ते हैगे ने उन्हां नूं तां घ्यो शक्कर मिलता है, अते जिन्ना मझां गावां दा दुद्ध पींदा मनुख उन्हां नूं फिर भुख्या ही मरना पै जांदा अखीर दे विच। ते इस तरह जिहड़ा हैगा वजीर जी समझाउंदे ने मनुख नूं भी उस परमात्मा दी मर्जी है भी किस नूं खुशी देनी है, किस नूं दुख देना है, किस दी किस्मत विच सुख है, किस दी किस्मत दुख है, इह उस परमात्मा दी ही मर्जी हैगी है, उस दे उत्ते साडा कोई जोर नहीं। फरीदा वजीदा कौन साहिब नूं आखे इंज नहीं किंज कर, भी उहनूं परमात्मा नूं असीं कुछ भी नहीं कह सकते, उहदी मर्जी है सानूं चंगे रखे जां माड़े रखे। अगा हैगा पंजवां प्रश्न, किसी एक का प्रश्न का उत्तर दिओ। हुण इह जिहड़ा है अपना साहित बोध पुस्तक दे विच्चों हैगा, चंडी दी वार उत्ते एक नोट लिखो, जां फिर शाह मुहम्मद जी दे जीवन उसकी रचना जंगनामा सिंघा ते फिरंगियां उहदे नाल जाण पछाण करवाउणी आ, इह 10 नंबर का प्रश्न हैगा, ये तुसीं वाच लैणा हैगा बेटे। तो अगे है छेवां प्रश्न, हेठ लिखे प्रश्नों विच्चों किसी दो दे उत्तर देने ने। हुण इह जिहड़े हैगे ने प्रश्न, 4 नंबर का एक प्रश्न हैगा, तो दो प्रश्न आपां हल करने हैगे ने। ये प्रश्न 4 ने, आपां 4 दे 4 वाच लैंदे हैगे आ। तो पहला प्रश्न हैगा साडा आप बीतियां पाठ पुस्तक दे विच्चों हैगा, इह तेजा सिंह नूं पढ़ाई करन विच किस तरह दीआं औकड़ां आईआं ते उसने इन्हां नूं किवें हल कीता। तेजा सिंह जी दी जीवनी हैगी आ जिहड़ी मिडल दी पढ़ाई, ठीक आ, इहदे विच्चों हैगा आपणा दूसरा जिहड़ा भाग हैगा। तो इस दे विच आपां देखदे हैगे आ वी तेजा सिंह नूं पढ़ाई करन विच किहड़ियां किहड़ियां औकड़ां आईआं। तां इह जिहड़ा है पाठ हैगा मिडल दी पढ़ाई तो मुढ़ली अवस्था, ठीक है, ये अपनी जिहड़ा है का स्वै जीवनी अंश हैगा पाठ अपनी पुस्तक दे विच। तां इहदे विच इस पाठ दा प्रश्न दा उत्तर आपां दे सकदे हैगे आ कि तेजा सिंह नूं पढ़ाई करन दे विच बहुत सारियां औकड़ां आईआं, ते कारण की हैगा कि 1902 दे विच उसने पंजवीं पास की, तो उसके मापिया ने उसनों अगे पढ़ाने तो लिए कोई दिलचस्पी ना विखाई, क्योंकि उन्होंने लगता सी पंजवीं पास करना बहुत बड़ी गल है, तो उसनों घर के कामों में ला दिता। पर तेजा सिंह इस जिंदगी ना संतुष्ट नहीं सी, तो वह वध तो वध पढ़ना चाहता सी। 1905 एक दिन घर दे तो चोरी कुछ बोरियां नाल रल के रावलपिंडी चला गया, इत्थे उसनों वह एक हिंदू बिरद के घर घरेलू नौकर लग गया। तेजा सिंह ने उस बिरद नूं कहा कि वह पैसे नहीं लवेगा, केवल रोटी दे नाल नाल पढ़न लई खुल ते समा ही लवेगा। हुण वह घरेलू नौकर बन के सवेरे उठ के पानी ढोंदा, भांडे मांजदा ते फिर 10 बजे स्कूल चले जांदा, शाम नूं परत के वह फिर काम करदा जां फिर बाज़ार विचों सौदा पत्ता खरीदण जांदा। ऐतवार नूं वह सारे टब्बर के कपड़े धोंदा, रात नूं आराम करके वह 11 बजे तक उस बिरद दीआं लत्तां भी कुटदा, तो उसके सौण जाण मगरों वह 1-2 बजे तक पढ़ता रहिंदा। इस तरह लेखक तेजा सिंह ने अपने आदर्श लई हर प्रकार के जिहड़े काम कीते ते किसी काम नूं भी नफरत नहीं कीती, अते मेहनत लगन आत्म विश्वास के नाल अपनी पढ़ाई संबंधी औकड़ां नूं उसने दूर किया। इस प्रश्न का उत्तर सीगा। हुण दूसरा प्रश्न है बलवंत गार्गी अपने बेटे नूं गिठमुठिया बलवंत क्यों कहिंदा है, ये आपां पढ़िया सीगा, पाठ हैगा मेरे बच्चे मेरा महांदरा। तो ये जिहड़ा है बलवंत गार्गी कहिंदा है भी उसका बेटा है जिहड़ा उहदे वर्गा ही सीगा, तो की कहिंदा है बलवंत गार्गी दे बेटे मनु दी ठोडी विच भी उस तरह चिब सी जिस तरह गार्गी दी अपनी ठोडी विच सीगा, उसदे बुल ते कन्न भी उस वर्गे सी, वह तुरदा भी उस वांग सीगा, ते बच्चा होण करके उसका कद छोटा सी, पर उसकी शकल सूरत ते तौर बिल्कुल बलवंत गार्गी वर्गी सी, इस करके वह उसनों एक गुठमुठिया बलवंत जापदा सी, उसका सुभाव भी उसके वर्गा ही सी, उस दे विच उसकी माँ के अंश बड़े ही घट सन, ठीक है। अगला प्रश्न है बचपन विच ही लेखक दे शख्सियत ते मेहनत का रंग चढ़ गया सी, की तुसी इस कथन नाल सहमत हो। तो यह जिहड़ा है प्रश्न यह अपने पाठ हैगा मुड़के दी खुशबू, इहदे विचों लिया गया हैगा, इसनों सरदार सिंह जौहल जी ने जिहड़ा है लिखिया हैगा। तो वह की लिखते हैगे ने कि असी इस कथन नाल बिल्कुल सहमत हाँ,
कि बचपन विच ही लेखक दी शख्सियत उत्ते मेहनत दा रंग चढ़ गया सी। लेखक दसदा है कि अठवीं पास करन मगरों घरदिआं ने उसनूं पढ़नों हटा के खेती दे काम विच दवल लिया। वह तड़के उठ के पिता जी दे मगर मगर हल जोड़ के तुरदा ते दोवें दुपहर तों पहलां 2 एकड़ जमीन वाह छड्डदे सी। जदों उसने हलां उत्ते ना जाणा हुंदा तां उसनूं माल डंगर लई पट्ठे वढ के मशीन कोल पहुंचाउणे हुंदे। हल छड्ड के ताया दी जी मशीन विच चरी दे रुग लाउंदे ते उह मशीन गेड़दा। ताया जी दा हुक्म हुंदा सी कि जेकर 3 भरियां कुतरन तों पहलां ओह मशीन नूं रोकेगा तां फिर डंडा खड़केगा। इस समय उसदे शरीर विचों पसीना चो रहा हुंदा सी। इस तों इलावा उसने धुप्पां विच पिता जी नाल कणक दी वाढी कराई अते गहाई नहीं फले चलाए। सौण भादों दी गर्मी विच पाह विचों 5-5 पन्ना मधाणे घाह दीआं खोतियां, गर्मियों विच मक्की कुड़दियां ते कमाद दे मूसल बंदियां पछ लगवाए अते कंडां भी लड़ाईयां। इस तरह लेखक की शख्सियत उत्ते बचपन विच ही मेहनत का रंग चढ़ गया सी, जिस नाल उसका शरीर तकड़ा ते अणथक बन गया। इस ते मगरों उसके जो नतीजे निकले उसनूं ओह बहुत इहदे नाल उहनूं मानसिक तसली प्राप्त हुई, क्योंकि उहदे नाल उहनूं सख्त मेहनत करन की आदत पै गई, शरीर मजबूत बन गया ते उसनूं जिहड़ा है मतलब वह पोला पोला जिहा नहीं रहा जिहा अजकल दे बच्चे ने है ना कोई काम नहीं कर सकते, इस तरह की गल नहीं सी। तो वह बड़ा मेहनती भी बन गया, शरीर भी तकड़ा है ते मानसिक तसली भी उहनूं होई इस गल की। अगला प्रश्न है, पूरन सिंह अपनी माँ की वड्याई किहड़ियां घटनावां दस के करता है। हुण इह साडा पाठ हैगा पहला एबटाबाद, उहदे विच उह जिहड़ा है पूरन सिंह अपनी कई शब्दों के नाल अपनी माँ की वड्याई करता है। कि कहता है कि उसकी माँ उस नाल बहुत मोह करती सी। वो दसदा है कि किवें उसकी माँ ने उसनूं शिंगारन लई उसके बालों के विच एक दिन सोने की मोहर गुंद ली सी। एक बारी जदों उसकी माँ नूं पता लग्या कि एक फकीर उसनूं उंगल ला के मलकड़े जिहे उसकी सोने की मोहर वाली बालों की लिट कट के लै गया सी, तां उसने लेखक दीआं खाली तलियां नूं चुम के उसनूं कुछड़ चुक लिया ते रब दा शुक्र किया कि किते सोने की चंदरी मोहर दे नाल नाल ओह उस बच्चे नूं नाल ना लै गया। वो दसदा है कि उसकी माँ उसके हरेक गल नूं मनदी सीगी ते उसके खपती होण दी सिफत नूं भी उहनूं खपत कहिंदे सी भी खपती है सिफत नूं भी बड़मुल्ली समझदी सी। ते फिर वो दसदा है किस तरह उसकी माँ ने उसकी कहिण दा कौल भन्नण दी जिद नूं मन लिया सी। ते फिर वो दसदा है कि एक बार उसनूं छोटे हुंदे नूं जदों उसकी माँ सिंध दरिया विच नहा रही सीगी तां उह उसके हत्थों छुट गया सी, पर सिंध ने उसनूं ਉਹ ਵਾਪਸ ਫੜਾ ਦਿੱਤਾ। ਉਦੋਂ ਤੋਂ ਹੀ ਉਸਦੀ ਮਾਂ ਸਿੰਧ ਨੂੰ ਇੱਕ ਜੋੜਾ ਸਮਝਣ ਲੱਗ ਪਈ ਸੀ। ਤਾਂ ਆਪਣੇ 4 ਪ੍ਰਸ਼ਨ ਸੀਗੇ। ਹੁਣ ਸਾਡਾ ਅਗਲਾ ਪ੍ਰਸ਼ਨ ਹੈ 7ਵਾਂ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਸਾਹਿਤ ਰੂਪ ਉੱਤੇ ਨੋਟ ਲਿਖਣਾ ਹੈਗਾ। ਹੁਣ ਅਗਲਾ ਜੋ ਸਾਡੇ ਪ੍ਰਸ਼ਨ ਹੈਗੇ ਨੇ ਇਹ ਹੈਗੇ ਨੇ ਸਾਹਿਤ ਰੂਪ ਦੇ ਵਿੱਚੋਂ, ਸਾਹਿਤ ਬੋਧ ਪਾਠ ਪੁਸਤਕ ਦੇ ਵਿੱਚੋਂ ਨੇ। ਅਤੇ ਮੈਂ ਪਹਿਲਾਂ ਵੀ ਦੱਸਿਆ ਸੀ ਪਿਛਲੀ ਉਹਦੇ ਵਿੱਚ ਵੀ ਕਿ ਇਹ 3 ਭਾਗਾਂ ਦੇ ਵਿੱਚ ਹੈ। ਪਹਿਲੇ ਦੇ ਵਿੱਚ ਅਸੀਂ ਇਸਦੀ ਪਰਿਭਾਸ਼ਾ ਦੇਣੀ ਹੁੰਦੀ ਹੈ, ਦੂਜੇ ਭਾਗ ਦੇ ਵਿੱਚ ਇਸਦੇ ਤੱਤ ਦੱਸਣੇ ਹੁੰਦੇ ਨੇ, ਤੀਜੇ ਭਾਗ ਦੇ ਵਿੱਚ ਆਪਾਂ ਉਦਾਹਰਨਾਂ ਦੇਣੀਆਂ ਹੁੰਦੀਆਂ ਨੇ ਕਿਸੇ ਵੀ ਸਾਹਿਤ ਰੂਪ ਦੀਆਂ, ਠੀਕ ਹੈ। ਇਸਦੇ ਦਸ ਅੰਕ ਨੇ ਅਤੇ ਆਪਾਂ ਅੱਜ ਨਿੱਕੀ ਕਹਾਣੀ ਨੂੰ ਵਾਚਾਂਗੇ। ਤਾਂ ਨਿੱਕੀ ਕਹਾਣੀ ਜਿਹੜੀ ਹੈਗੀ ਆ ਆਧੁਨਿਕ ਪੰਜਾਬੀ ਦੇ ਵਿੱਚ ਨਿੱਕੀ ਕਹਾਣੀ ਦਾ ਮੁਹਾਂਦਰਾ ਪੱਛਮੀ ਕਹਾਣੀ ਦੀ ਦੇਣ ਹੈਗੀ ਆ। ਅਤੇ ਪੱਛਮੀ ਆਲੋਚਕਾਂ ਨੇ ਨਿੱਕੀ ਕਹਾਣੀ ਦੇ ਸਰੂਪ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਆਲੋਚਕ ਦੇ ਕਥਨ ਅਨੁਸਾਰ ਕਹਾਣੀ ਘੋੜ ਦੌੜ ਵਾਂਗ ਹੁੰਦੀ ਹੈ, ਜਿਸ ਤਰ੍ਹਾਂ ਘੋੜ ਦੌੜ ਦਾ ਅੰਤ ਅਤੇ ਆਦਿ ਅਤੇ ਅੰਤ ਬਹੁਤ ਮਹੱਤਵ ਰੱਖਦਾ ਹੈ, ਮਤਲਬ ਆਰੰਭ ਅਤੇ ਅੰਤ, ਠੀਕ ਹੈ। ਉਸੇ ਤਰ੍ਹਾਂ ਕਹਾਣੀ ਦਾ ਆਦਿ ਅਤੇ ਅੰਤ ਵਿਸ਼ੇਸ਼ ਮਹੱਤਵ ਰੱਖਦਾ ਹੈ। ਐਡਗਰ ਐਲਨ ਪੇ ਦਾ ਕਹਿਣਾ ਹੈ, ਕਹਾਣੀ ਇੱਕ ਨਿੱਕੀ ਰਚਨਾ ਹੈ ਜਿਸ ਨੂੰ ਇੱਕੋ ਬੈਠਕ ਵਿੱਚ ਪੜ੍ਹਿਆ ਜਾ ਸਕੇ ਅਤੇ ਪਾਠਕਾਂ ਉੱਤੇ ਆਪਣਾ ਤਿੱਖਾ ਪ੍ਰਭਾਵ ਪਾ ਸਕੇ। ਅਤੇ ਇਸ ਤਰ੍ਹਾਂ ਵੱਖ ਵੱਖ ਵਿਦਵਾਨਾਂ ਦੇ ਕਥਨਾਂ ਤੋਂ ਨਿੱਕੀ ਕਹਾਣੀ ਦੇ ਗੁਣਾਂ ਦਾ ਪਤਾ ਲੱਗਦਾ ਹੈ ਕਿ ਇਹ ਨਿੱਕੇ ਆਕਾਰ ਦੀ, ਪ੍ਰਭਾਵ ਦੀ ਇਕਾਗਰਤਾ, ਕਲਾਤਮਕਤਾ, ਰੌਚਕਤਾ ਅਤੇ ਗਤੀਸ਼ੀਲਤਾ ਨਾਲ ਭਰਪੂਰ ਜਿਹੜਾ ਵੀ ਸਾਹਿਤ ਰੂਪ ਹੈ ਅਸੀਂ ਉਸਨੂੰ ਕਹਾਣੀ ਕਹਿ ਸਕਦੇ ਹੈਗੇ ਹਾਂ। ਤਾਂ ਇਸ ਤਰ੍ਹਾਂ ਨਿੱਕੀ ਕਹਾਣੀ ਦੇ ਹੇਠ ਲਿਖੇ 6 ਪ੍ਰਮੁੱਖ ਤੱਤ ਨੇ। ਪਹਿਲਾ ਹੈ ਕਥਾ ਵਸਤੂ। ਕਥਾ ਵਸਤੂ ਨਿੱਕੀ ਕਹਾਣੀ ਦਾ ਪ੍ਰਮੁੱਖ ਤੱਤ ਹੈਗਾ ਅਤੇ ਇਸ ਨੂੰ ਕਹਾਣੀ ਦਾ ਪਲਾਟ ਜਾਂ ਗੋਂਦ ਵੀ ਕਿਹਾ ਜਾਂਦਾ ਹੈ। ਮਨੁੱਖੀ ਜੀਵਨ ਦੀ ਹਰੇਕ ਘਟਨਾ ਕਹਾਣੀ ਦੀ ਕਥਾ ਵਸਤੂ ਬਣਨ ਦੀ ਸੰਭਾਵਨਾ ਰੱਖਦੀ ਹੈ। ਕਹਾਣੀ ਦਾ ਉਦੇਸ਼ ਕਿਉਂਕਿ ਜੀਵਨ ਦੇ ਕਿਸੇ ਪੱਖ ਜਾਂ ਮਨੁੱਖੀ ਸੁਭਾਅ ਦੇ ਕਿਸੇ ਵਿਸ਼ੇਸ਼ ਪੱਖ ਉੱਤੇ ਰੌਸ਼ਨੀ ਪਾਉਣਾ ਹੁੰਦਾ ਹੈ। ਇਸ ਕਰਕੇ ਕਹਾਣੀ ਸਾਡੇ ਜੀਵਨ ਨਾਲ ਵੱਧ ਤੋਂ ਵੱਧ ਸੰਬੰਧ ਰੱਖਦੀ ਹੈ। ਕਹਾਣੀ ਵਿੱਚ ਰੌਚਕਤਾ ਅਤੇ ਪ੍ਰਭਾਵਸ਼ੀਲਤਾ ਦਾ ਹੋਣਾ ਬੜਾ ਜ਼ਰੂਰੀ ਹੈ। ਇਹ ਤਾਂ ਹੀ ਸੰਭਵ ਹੈ ਜੇਕਰ ਕਹਾਣੀ ਸਾਡਾ ਰੋਜ਼ਾਨਾ ਜੀਵਨ ਦੀਆਂ ਅਜਿਹੀਆਂ ਸਥਿਤੀਆਂ ਨੂੰ ਬਿਆਨ ਕਰੇ ਜੋ ਪ੍ਰਭਾਵਸ਼ਾਲੀ ਵੀ ਹੋਣ ਅਤੇ ਸਧਾਰਨ ਵੀ।
ਕਹਾਣੀ ਦਾ ਕਥਾਨਕ ਸੰਖੇਪ ਅਤੇ ਸਰਲ ਹੁੰਦਾ ਹੈ। ਇਸ ਦਾ ਆਰੰਭ ਆਮ ਕਰਕੇ ਬੜਾ ਨਾਟਕੀ ਹੁੰਦਾ ਹੈ ਅਤੇ ਕਹਾਣੀ ਪਹਿਲੇ ਵਾਕ ਵਿੱਚ ਹੀ ਸਮੱਸਿਆ ਦੀ ਸੂਚਨਾ ਦੇ ਦਿੰਦੀ ਹੈ। ਫਿਰ ਕਹਾਣੀ ਮਗ ਦੇ ਕਾਰਜ ਨਾਲ ਆਪਣੇ ਸਿਖਰ ਵੱਲ ਵੱਧਦੀ ਹੈ। ਉਸਦਾ ਅੰਤ ਝਟਪਟਾ, ਸੁਝਾਊ ਅਤੇ ਹੈਰਾਨੀਜਨਕ ਹੁੰਦਾ ਹੈ ਅਤੇ ਬਹੁਤਾ ਕੁਝ ਪਾਠਕਾਂ ਦੀ ਕਲਪਨਾ 'ਤੇ ਛੱਡ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਨਿੱਕੀ ਕਹਾਣੀ ਦੀ ਗੋਂਦ ਪੀੜੀ ਅਤੇ ਚੁਸਤ ਹੁੰਦੀ ਹੈ। ਇਸ ਮੰਤਵ ਲਈ ਕਹਾਣੀ ਦਾ ਕਥਾਨਕ ਸੰਜਮ ਅਤੇ ਸੰਖੇਪਤਾ ਦਾ ਧਾਰਨੀ ਹੋਣਾ ਚਾਹੀਦਾ ਹੈ। ਪਾਤਰ ਚਿਤਰਨ, ਪਾਤਰ ਚਿਤਰਨ ਦਾ ਕਹਾਣੀ ਵਿੱਚ ਇੱਕ ਮਹੱਤਵਪੂਰਨ ਸਥਾਨ ਹੈ। ਕਹਾਣੀਕਾਰ ਘਟਨਾ ਨੂੰ ਵਿਸ਼ੇਸ਼ ਪ੍ਰਸੰਗ ਵਿੱਚ ਪੇਸ਼ ਕਰਦਾ ਹੈ ਅਤੇ ਅਜਿਹਾ ਪ੍ਰਸੰਗ ਦੇਣ ਲਈ ਵੀ ਉਹ ਪਾਤਰਾਂ ਦੀ ਸਿਰਜਣਾ ਕਰਦਾ ਹੈ। ਇਸ ਕਰਕੇ ਪਾਤਰ ਚਿਤਰਨ ਦੀ ਸਫਲਤਾ ਦਾ ਆਧਾਰ ਉੱਤੇ ਹੀ ਕਹਾਣੀ ਦੀ ਸਫਲਤਾ ਨਿਰਭਰ ਕਰਦੀ ਹੈ। ਕਹਾਣੀ ਵਿੱਚ ਪਾਤਰਾਂ ਦੀ ਗਿਣਤੀ ਜ਼ਿਆਦਾ ਨਹੀਂ ਹੁੰਦੀ। ਇਸ ਦੇ ਨਾਲ ਹੀ ਸਿਰਫ ਖਾਸ ਪਾਤਰਾਂ ਦੇ ਚਰਿੱਤਰ ਨੂੰ ਹੀ ਸਮੁੱਚੀਆਂ ਸੰਭਾਵਨਾ ਨਾਲ ਨਿਖਾਰਿਆ ਜਾਂਦਾ ਹੈ ਤਾਂ ਜੋ ਕਹਾਣੀ ਦੇ ਨਿਸ਼ਚਿਤ ਆਕਾਰ ਵਿੱਚ ਜੀਵਨ ਦਾ ਇੱਕ ਸਜੀਵ ਬਿੰਬ ਪੇਸ਼ ਕੀਤਾ ਜਾ ਸਕੇ। ਵਾਰਤਾਲਾਪ, ਵਾਰਤਾਲਾਪ ਕਹਾਣੀ ਦਾ ਕਹਾਣੀ 'ਚ ਪ੍ਰਮੁੱਖ ਸਥਾਨ ਹੈਗਾ ਕਿਉਂਕਿ ਕਥਾਨਕ ਦੇ ਵਿਸਥਾਰ ਅਤੇ ਪਾਤਰ ਚਿਤਰਨ ਦਾ ਮੁੱਖ ਆਧਾਰ ਜਿਹੜਾ ਹੈ ਵਾਰਤਾਲਾਪ ਹੀ ਬਣਦੇ ਨੇ ਅਤੇ ਵਾਰਤਾਲਾਪ ਚੁਸਤ, ਸੁਭਾਵਿਕ ਅਤੇ ਪਾਤਰਾਂ ਦੇ ਅਨੁਕੂਲ ਹੋਣੇ ਚਾਹੀਦੇ ਨੇ। ਇਹਨਾਂ ਦੁਆਰਾ ਜਿਹੜਾ ਪਾਤਰਾਂ ਦੀ ਮਨੋਦਸ਼ਾ, ਗੁਣਾਂ, ਔਗੁਣਾਂ, ਸ਼ਖਸੀਅਤ ਅਤੇ ਯੋਗਤਾਵਾਂ ਦੇ ਅਨੁਕੂਲ ਹੋਣਾ ਵੀ ਲਾਜ਼ਮੀ ਹੈ। ਲੰਬੇ ਵਾਰਤਾਲਾਪ ਸੁਸਤ ਹੋ ਜਾਂਦੇ ਨੇ ਅਤੇ ਇਸ ਲਈ ਚੁਸਤ ਜਿਹੜੇ ਹੈਗੇ ਨੇ, ਛੋਟੇ ਜਿਹੜੇ ਹੈਗੇ ਨੇ ਵਾਰਤਾਲਾਪ, ਉਹ ਹੀ ਮਹੱਤਵਪੂਰਨ ਹੁੰਦੇ ਨੇ। ਵਾਤਾਵਰਣ, ਕਹਾਣੀ ਵਿੱਚ ਵਾਤਾਵਰਣ ਦੇ ਦ੍ਰਿਸ਼ ਚਿਤਰਨ ਦਾ ਆਪਣਾ ਮਹੱਤਵ ਹੈ। ਕਹਾਣੀ ਕਿਉਂਕਿ ਜੀਵਨ ਦੀ ਵਿਸ਼ੇਸ਼ ਘਟਨਾ ਪਰਿਸਥਿਤੀ ਦਾ ਭਾਵਕ ਪ੍ਰਗਟਾ ਹੁੰਦੀ ਹੈ, ਇਸ ਕਰਕੇ ਇਸ ਵਿਸ਼ੇਸ਼ ਘਟਨਾ ਨੂੰ ਸਮੁੱਚੇ ਵਾਤਾਵਰਣ ਦੇ ਚਿਤਰਨ ਦੁਆਰਾ ਪੇਸ਼ ਕਰਨ ਨਾਲ ਕਹਾਣੀ ਵਿੱਚ ਯਥਾਰਥਕਤਾ ਅਤੇ ਸੁਭਾਵਿਕਤਾ ਦੇ ਗੁਣ ਪੈਦਾ ਹੁੰਦੇ ਨੇ। ਭਾਸ਼ਾ ਅਤੇ ਸ਼ੈਲੀ, ਭਾਸ਼ਾ ਅਤੇ ਸ਼ੈਲੀ ਦਾ ਕਹਾਣੀ ਦੀ ਰਚਨਾ ਵਿੱਚ ਵਿਸ਼ੇਸ਼ ਮਹੱਤਵ ਹੈ। ਭਾਸ਼ਾ ਅਤੇ ਸ਼ੈਲੀ ਸਾਹਿਤ ਸਿਰਜਣਾ ਦੇ ਪ੍ਰਮੁੱਖ ਸਾਧਨ ਹੁੰਦੇ ਨੇ। ਕਹਾਣੀਕਾਰ ਕਹਾਣੀ ਦੇ ਵਿਸ਼ੇ ਦੇ ਅਨੁਸਾਰ ਕਿਸੇ ਵੀ ਸ਼ੈਲੀ ਦੀ ਵਰਤੋਂ ਕਰ ਸਕਦਾ ਹੈ। ਕਹਾਣੀ ਦੀਆਂ ਵਰਣਨਯੋਗ ਸ਼ੈਲੀਆਂ ਇਹ ਨੇ: ਕਥਾਨਕ ਸ਼ੈਲੀ, ਆਤਮਕਥਾ ਸ਼ੈਲੀ, ਪੱਤਰਾਤਮਕ ਸ਼ੈਲੀ, ਵਾਰਤਾਲਾਪੀ ਸ਼ੈਲੀ, ਡਾਇਰੀ ਸ਼ੈਲੀ। ਪਰ ਬਹੁਤੇ ਕਹਾਣੀਕਾਰ ਕਥਾਤਮਕ ਸ਼ੈਲੀ ਦੀ ਹੀ ਵਰਤੋਂ ਕਰਦੇ ਹੈਗੇ ਨੇ। ਉਦੇਸ਼, ਹਰੇਕ ਨਿੱਕੀ ਕਹਾਣੀ ਕਿਸੇ ਨਾ ਕਿਸੇ ਉਦੇਸ਼ ਨੂੰ ਮੁੱਖ ਰੱਖ ਕੇ ਲਿਖੀ ਹੁੰਦੀ ਹੈ ਅਤੇ ਹਰ ਇੱਕ ਕਹਾਣੀਕਾਰ ਆਪਣੇ ਉਦੇਸ਼ ਨੂੰ ਕਹਾਣੀ ਦੇ ਪਾਤਰਾਂ ਅਤੇ ਘਟਨਾਵਾਂ ਰਾਹੀਂ ਪੇਸ਼ ਕਰਦਾ ਹੈ। ਅਜੋਕੀਆਂ ਕਹਾਣੀਆਂ ਵਿੱਚ ਆਮ ਕਰਕੇ ਕਿਸੇ ਸੱਚ ਨੂੰ ਦਰਸਾਇਆ ਹੁੰਦਾ ਹੈ ਅਤੇ ਇਹ ਸੱਚ ਮਨੋਵਿਗਿਆਨਕ ਵੀ ਹੋ ਸਕਦਾ ਅਤੇ ਸਮਾਜਿਕ ਜਾਂ ਆਰਥਿਕ ਵੀ ਹੋ ਸਕਦਾ ਹੈ। ਮਨੁੱਖੀ ਚਰਿੱਤਰ ਨੂੰ ਕਹਾਣੀ ਵਿੱਚ ਪੇਸ਼ ਕਰਨਾ ਕਹਾਣੀਕਾਰ ਦਾ ਵਿਸ਼ੇਸ਼ ਮੰਤਵ ਹੁੰਦਾ ਹੈ। ਕਹਾਣੀ ਵਿੱਚ ਸੰਪੂਰਨ ਜ਼ਿੰਦਗੀ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ, ਪਰ ਜ਼ਿੰਦਗੀ ਦੇ ਕਿਸੇ ਇੱਕ ਪੱਖ ਉੱਤੇ ਇੱਕ ਖਾਸ ਦ੍ਰਿਸ਼ਟੀਕੋਣ ਤੋਂ ਚਾਨਣਾ ਪਾਇਆ ਜਾ ਸਕਦਾ ਹੈ। ਅਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹੈਗੇ ਹਾਂ ਕਿ ਸਫਲ ਕਹਾਣੀ ਵਿੱਚ ਉਪਰੋਕਤ ਸਾਰੇ ਤੱਤਾਂ ਦਾ ਨਿਸ਼ਚਿਤ ਅਨੁਪਾਤ ਵਿੱਚ ਹੋਣਾ ਜ਼ਰੂਰੀ ਹੈ ਅਤੇ ਇਹਨਾਂ ਵਿੱਚੋਂ ਕਿਸੇ ਵੀ ਤੱਤ ਦੀ ਅਣਹੋਂਦ ਨਾਲ ਕਹਾਣੀ ਦੀ ਰਚਨਾ ਸੰਭਵ ਤੋਂ ਬਿਨਾਂ ਕਹਾਣੀ ਦੀ ਰਚਨਾ ਸੰਭਵ ਨਹੀਂ ਹੋ ਸਕਦੀ। ਹੁਣ ਤੱਤ ਕਿਹੜੇ ਕਿਹੜੇ ਹੋ ਗਏ? ਕਥਾ ਵਸਤੂ, ਪਾਤਰ ਚਿਤਰਨ, ਵਾਰਤਾਲਾਪ, ਵਾਤਾਵਰਣ, ਭਾਸ਼ਾ ਅਤੇ ਸ਼ੈਲੀ, ਉਦੇਸ਼। ਹੁਣ ਆਪਾਂ ਇਹਦੇ ਇਤਿਹਾਸ ਦੀ ਗੱਲ ਕਰਦੇ ਹੈਗੇ ਜਾਂ ਉਦਾਹਰਣਾਂ ਸਮਝ ਲਓ। ਪੰਜਾਬੀ ਕਹਾਣੀ ਦਾ ਜਿਹੜਾ ਜਨਮ ਹੈ ਬੇਸ਼ੱਕ ਪੱਛਮੀ ਸਾਹਿਤ ਦੇ ਪ੍ਰਭਾਵ ਹੇਠਾਂ ਹੋਇਆ ਹੈ, ਪਰੰਤੂ ਉਸਨੇ ਕੁਝ ਦਹਾਕਿਆਂ ਵਿੱਚ ਹੀ ਸਿਖਰਾਂ ਛੋਹ ਲਈਆਂ ਨੇ। ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਪ੍ਰਿੰਸੀਪਲ ਸੁਜਾਨ ਸਿੰਘ, ਕਰਤਾਰ ਸਿੰਘ ਦੁੱਗਲ, ਕੁਲਵੰਤ ਸਿੰਘ ਵਿਰਕ, ਸੰਤੋਖ ਸਿੰਘ ਧੀਰ, ਮੋਹਨ ਭੰਡਾਰੀ ਅਤੇ ਵਰਿਆਮ ਸੰਧੂ ਪੰਜਾਬੀ ਕਹਾਣੀ ਦੇ ਪ੍ਰਮੁੱਖ ਉਸਰੱਈਏ ਨੇ। ਇਸਤਰੀ ਲੇਖਕਾਂ ਵਿੱਚ ਦਲੀਪ ਕੌਰ ਟਿਵਾਣਾ, ਅਜੀਤ ਕੌਰ ਅਤੇ ਸੁਖਵੰਤ ਕੌਰ ਦੇ ਨਾਮ ਪ੍ਰਮੁੱਖ ਹੈਗੇ ਨੇ। ਤਾਂ ਇਹ ਤਾਂ ਸੀਗਾ ਆਪਣਾ ਸਾਹਿਤ ਰੂਪ ਉੱਤੇ ਨੋਟ। ਅਤੇ ਹੁਣ ਅਗਲਾ ਸਾਡਾ ਲਾਸਟ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਦੀ ਉਦਾਹਰਣ ਸਹਿਤ ਪਰਿਭਾਸ਼ਾ ਜਿਹੜੀ ਪਰਿਭਾਸ਼ਾ ਲਿਖਣੀ ਹੈਗੀ ਹੈ। 5 ਨੰਬਰ ਦਾ ਪ੍ਰਸ਼ਨ, ਇਹਨਾਂ 'ਚ ਆਪਾਂ ਇੱਕ ਕਰਨਾ ਹੈਗਾ। ਅਤੇ ਤੁਸੀਂ ਬੇਟਾ ਜੀ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਇੱਕ ਚੀਜ਼, ਜਿਵੇਂ ਛੰਦ ਨੇ ਸਾਰੇ ਛੰਦ ਯਾਦ ਕਰ ਲਓ ਤਾਂ ਤੁਸੀਂ ਇੱਕ ਭਾਗ ਸਮਝ ਲਓ, ਤੁਹਾਡੇ 5 ਨੰਬਰ ਪੱਕੇ ਨੇ, ਕਿਉਂਕਿ ਛੰਦ ਤਾਂ ਇੱਕ ਆਉਣਾ ਹੀ ਆਉਣਾ। ਜਾਂ ਅਲੰਕਾਰ ਸਾਰੇ ਦੇ ਸਾਰੇ ਕਰ ਲਓ, ਠੀਕ ਹੈ, ਤਾਂ ਵੀ ਤੁਹਾਡਾ ਇਹ ਪ੍ਰਸ਼ਨ ਕਵਰ ਹੋ ਜੂਗਾ। ਜਾਂ ਫਿਰ ਤੁਸੀਂ ਰਸ ਸਾਰੇ ਦੇ ਸਾਰੇ ਪੜ੍ਹ ਲਓ, ਚੰਗੀ ਤਰ੍ਹਾਂ ਯਾਦ ਕਰ ਲਓ, ਤਾਂ ਫਿਰ ਤੁਹਾਡਾ ਇਹ ਪ੍ਰਸ਼ਨ ਕਵਰ ਹੋ ਜਾਣਾ ਹੈਗਾ। ਤਾਂ ਅੱਜ ਆਪਾਂ ਰੂਪਕ ਅਲੰਕਾਰ ਕਰਾਂਗੇ। ਤਾਂ ਹੁਣ ਆਪਾਂ ਰੂਪਕ ਅਲੰਕਾਰ ਕਰਨਾ ਹੈਗਾ। ਅਤੇ ਅਲੰਕਾਰ ਤੋਂ ਆਪਾਂ ਪਹਿਲਾਂ ਹੀ ਜਾਣਦੇ ਹੈਗੇ ਵੀ ਅਲੰਕਾਰ ਦਾ ਅਰਥ ਹੁੰਦਾ ਗਹਿਣਾ, ਭਾਵ ਜਦੋਂ ਕਵਿਤਾ ਦੇ ਵਿੱਚ ਜਿਹੜਾ ਨੂੰ ਸ਼ਿੰਗਾਰਨ ਦੇ ਲਈ, ਜਿਹੜਾ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਕੁਝ ਕਵਿਤਾ ਦੇ ਵਿੱਚ ਕੁਝ ਅਜਿਹੀ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਅਸੀਂ ਉਸਨੂੰ ਅਲੰਕਾਰ ਕਹਿੰਦੇ ਹੈਗੇ ਹਾਂ। ਕਿ ਭਾਰਤੀ ਵਿਦਵਾਨਾਂ ਨੇ ਜਿਹੜਾ ਅਲੰਕਾਰ ਹੈ ਉਸਨੂੰ ਕਵਿਤਾ ਦਾ ਇੱਕ ਮਨੁੱਖ ਜਿਹੜਾ ਹੈ ਲਾਜ਼ਮੀ ਤੱਤ ਮੰਨਿਆ ਹੈਗਾ। ਅਤੇ ਅਲੰਕਾਰਾਂ ਸੰਬੰਧੀ ਸਭ ਤੋਂ ਪਹਿਲਾਂ ਆਚਾਰੀਆ ਭਰਤ ਮੁਨੀ ਨੇ ਜਿਹੜਾ ਹੈ ਇਸ ਗੱਲ ਨੂੰ
ਮੰਨਿਆ ਹੈਗਾ ਆਪਣੇ ਗ੍ਰੰਥ ਨਾਟ ਸ਼ਸਤਰ ਦੇ ਵਿੱਚ। ਅਤੇ ਉਹਨਾਂ ਨੇ ਕਿਹਾ ਵੀ ਅਲੰਕਾਰ ਕਾਵਿ ਕਲਾ ਦਾ ਅਨੋਖਾ ਅਤੇ ਨਿਰਾਲਾ ਢੰਗ ਹੈ, ਜਿੱਥੇ ਕਵੀ ਬੋਲਾਂ ਦੇ ਸ਼ਬਦਾਂ ਵਿੱਚ ਅਦਭੁਤ ਚਮਤਕਾਰ ਪੈਦਾ ਕਰਦਾ ਹੈ ਅਤੇ ਕਵਿਤਾ ਦੇ ਸੋਹਜ ਵਿੱਚ ਨੂੰ ਵਿੱਚ ਵਾਧਾ ਕਰਦਾ ਹੈਗਾ। ਅਤੇ ਹੁਣ ਆਪਾਂ ਅੱਜ ਗੱਲ ਕਰਨੀ ਹੈ ਰੂਪਕ ਅਲੰਕਾਰ ਦੀ। ਅਤੇ ਰੂਪਕ ਅਲੰਕਾਰ ਉਪਮਾ ਅਲੰਕਾਰ ਦੇ ਨਾਲ ਆਮ ਤੌਰ 'ਤੇ ਮਿਲਦਾ ਜੁਲਦਾ ਹੈ। ਅਤੇ ਰੂਪਕ ਅਲੰਕਾਰ ਵਿੱਚ ਦੋ ਵਸਤੂਆਂ ਦੀ ਤੁਲਨਾ ਕਰਕੇ ਦੋਹਾਂ ਵਿੱਚ ਇੱਕ ਸਾਂਝਾ ਗੁਣ ਦੱਸਿਆ ਜਾਂਦਾ ਹੈ ਅਤੇ ਉਹਨਾਂ ਦੋਹਾਂ ਵਿੱਚ ਫਰਕ ਮਿਟ ਜਾਂਦਾ ਹੈ ਅਤੇ ਦੋਹਾਂ ਵਿੱਚ ਇੱਕਮਿਕਤਾ ਅਤੇ ਇਕਰੂਪਤਾ ਉਤਪੰਨ ਹੋ ਜਾਂਦੀ ਹੈ। ਅਤੇ ਇਹ ਜਿਹੜੀ ਹੈਗੀ ਆ ਆਪਣਾ ਉਪਮਾ ਅਲੰਕਾਰ ਵਿੱਚ ਅਜਿਹਾ ਨਹੀਂ ਹੁੰਦਾ। ਠੀਕ ਆ, ਭਾਵ ਪਰਿਭਾਸ਼ਾ ਕੀ ਕਹਿ ਸਕਦੇ ਹਾਂ ਰੂਪਕ ਅਲੰਕਾਰ ਦੀ, ਜਿੱਥੇ ਉਪਮੇਯ ਅਤੇ ਉਪਮਾਨ ਵਿੱਚ ਇੱਕਰੂਪਤਾ ਅਤੇ ਅਭੇਦਤਾ ਵਰਣਨ ਕੀਤੀ ਹੁੰਦੀ ਹੈ ਉੱਥੇ ਰੂਪਕ ਅਲੰਕਾਰ ਹੁੰਦਾ ਹੈ। ਅਤੇ ਕਵਿਤਾ ਦੇ ਵਿੱਚ ਜਿਸ ਚੀਜ਼ ਦਾ ਵਰਣਨ ਕੀਤਾ ਜਾ ਰਿਹਾ ਹੁੰਦਾ ਹੈ ਉਸਨੂੰ ਉਪਮੇਯ ਕਿਹਾ ਜਾਂਦਾ ਹੈ ਅਤੇ ਜਿਹੜਾ ਹੈ ਉਪਮੇਯ ਨਾਲ ਜਿਸ ਚੀਜ਼ ਨੂੰ ਹੋਰ ਮੇਚਿਆ ਜਾਂਦਾ ਹੈ ਉਸਨੂੰ ਉਪਮਾਨ ਕਿਹਾ ਜਾਂਦਾ ਹੈ। ਇਸ ਤਰ੍ਹਾਂ ਕਵੀ ਉਪਮੇਯ ਅਤੇ ਉਪਮਾਨ ਨੂੰ ਇੱਕ ਰੂਪ ਦਿੰਦਾ ਹੈ ਤਾਂ ਰੂਪਕ ਅਲੰਕਾਰ ਦੀ ਸਿਰਜਣਾ ਹੁੰਦੀ ਹੈ। ਜਿਵੇਂ ਚਾਂਦੀ ਤੇਰਾ ਰੰਗ ਹੈ ਸੋਨੇ ਤੇਰੇ ਵਾਲ, ਇਸ ਸੰਬੰਧ ਵਿੱਚ ਚਾਂਦੀ ਦੇ ਰੰਗ ਵਿੱਚ ਸੋਨਾ ਅਤੇ ਵਾਲਾਂ ਵਿੱਚ ਕੋਈ ਫਰਕ ਨਹੀਂ ਰਹਿਣ ਦਿੱਤਾ, ਸਗੋਂ ਇੱਕ ਰੂਪਤਾ ਸਥਾਪਿਤ ਕੀਤੀ ਹੋਈ ਹੈ। ਚਾਂਦੀ ਵੀ ਚਿੱਟੀ ਹੈ ਅਤੇ ਰੰਗ ਵੀ ਚਿੱਟਾ ਹੈ, ਦੋਹਾਂ ਦੇ ਰੰਗ ਦੀ ਸਾਂਝ ਕਰਕੇ ਆਪਣੇ ਆਪ ਨੂੰ ਇੱਕ ਦੂਜੇ ਵਿੱਚ ਅਭੇਦ ਕਰ ਲਿਆ ਹੈ। ਇਸ ਤਰ੍ਹਾਂ ਸੋਨਾ ਵੀ ਚਮਕਦਾ ਹੈ ਅਤੇ ਵਾਲ ਵੀ, ਅਤੇ ਦੋਹਾਂ ਨੇ ਆਪਣੇ ਆਪ ਨੂੰ ਇੱਕ ਦੂਜੇ ਵਿੱਚ ਅਭੇਦ ਕਰ ਲਿਆ ਹੈ। ਇਸ ਪ੍ਰਕਾਰ ਇੱਥੇ ਰੂਪਕ ਅਲੰਕਾਰ ਦੀ ਸਿਰਜਣਾ ਹੋਈ ਹੈਗੀ ਆ। ਅਤੇ ਹੋਰ ਉਦਾਹਰਨਾਂ ਹੈਗੀਆਂ ਨੇ, ਮੁੰਦਾ ਸੰਤੋਖ ਸਰਮਪਦ ਝੋਲੀ ਧਿਆਨ ਕੀ ਕਰੇ ਬਭੂਤ, ਇਹ ਆਪਣੀ ਜਿਹੜਾ ਹੈਗਾ ਜਪਜੀ ਸਾਹਿਬ ਦੇ ਵਿੱਚ ਲਿਆ ਗਿਆ ਹੈਗਾ। ਲੱਕ ਕਸ਼ਮੀਨ ਕਸ਼ਮੀਰ ਤਸਵੀਰ ਜੱਟੀ ਕੱਦ ਸਰੂਂ ਬਹਿਸ਼ਤ ਗੁਲਜ਼ਾਰ ਵਿੱਚੋਂ, ਲੱਕ ਚੀਨ ਕਸ਼ਮੀਰ ਤਸਵੀਰ ਜੱਟੀ ਕੱਦ ਸਰੂਂ ਬਹਿਸ਼ਤ ਗੁਲਜ਼ਾਰ ਵਿੱਚੋਂ। ਠੀਕ ਹੈ, ਇਹਦੇ ਵਿੱਚ ਵੀ ਜਿਹੜਾ ਹੈਗਾ ਆਪਣਾ ਇਹ ਰੂਪਕ ਅਲੰਕਾਰ ਵਰਤਿਆ ਗਿਆ ਹੈ। ਅਤੇ ਹੁਣ ਆਪਾਂ ਇਹਦੇ ਵਿੱਚੋਂ ਅੱਗੇ ਜਿਹੜਾ ਹੈਗਾ ਇੱਕ ਦੋ ਜਿਹੜਾ ਹੈਗਾ ਇੱਕ ਹੋਰ ਉਦਾਹਰਨ ਲਵਾਂਗੇ। ਚਿੱਟੇ ਚਾਨਣਾ ਦੁੱਧ ਰੁੱਲਿਆ ਅਤੇ ਮਟਕੀ ਭੱਜੀ ਹਨੇਰੇ ਦੀ, ਛੱਡ ਰਾਤਾਂ ਦੀਆਂ ਹਕਾਇਤਾਂ ਨੂੰ ਕੋਈ ਗੱਲ ਕਰਨ ਆਵੇ ਸਵੇਰੇ ਦੀ। ਤਾਂ ਹੁਣ ਇਸ ਚੀਜ਼ ਦਾ ਜਿਹੜਾ ਹੈ ਇਹਦੇ ਵਿੱਚ ਵੀ ਰੂਪਕ ਅਲੰਕਾਰ ਦੀ ਸਿਰਜਣਾ ਹੋਈ ਹੈਗੀ ਆ। ਜਿਵੇਂ ਕਵੀ ਨੇ ਚਿੱਟੇ ਚਾਨਣ ਨੂੰ ਦੁੱਧ ਅਤੇ ਹਨੇਰੇ ਨੂੰ ਮਟਕੀ ਦਾ ਰੂਪ ਦਿੱਤਾ ਹੈ। ਚਾਨਣ ਅਤੇ ਦੁੱਧ ਦਾ ਰੰਗ ਚਿੱਟਾ ਹੈ ਅਤੇ ਹਨੇਰੇ ਅਤੇ ਮਟਕੀ ਦਾ ਰੰਗ ਕਾਲਾ ਹੈ। ਇਹਨਾਂ ਦੋਨਾਂ ਚੀਜ਼ਾਂ ਵਿੱਚ ਕਵੀ ਨੇ ਰੰਗ ਦੀ ਸਾਂਝ ਨੂੰ ਦੇਖ ਕੇ ਦੋਹਾਂ ਨੂੰ ਇੱਕਮਿਕ ਅਤੇ ਭੇਦ ਕੀਤਾ ਹੈ। ਚਿੱਟਾ ਚਾਨਣ ਚਿੱਟਾ ਦੁੱਧ ਹੈ ਅਤੇ ਹਨੇਰਾ ਮਟਕੀ, ਇਸ ਵਿੱਚ ਰਤਾ ਵੀ ਫਰਕ ਨਹੀਂ। ਕਵੀ ਦੁਆਰਾ ਇਹਨਾਂ ਨੂੰ ਇੱਕ ਰੂਪ ਦੇਣ ਨਾਲ ਇਹਨਾਂ ਕਾਵਿ ਸੁਤਰਾਂ ਦੇ ਵਿੱਚ ਰੂਪਕ ਅਲੰਕਾਰ ਪੈਦਾ ਹੋ ਗਿਆ ਹੈਗਾ। ਇਹ ਲਾਈਨਾਂ ਫੇਰ ਸੁਣ ਲਓ। ਚਿੱਟੇ ਚਾਨਣ ਦਾ ਦੁੱਧ ਰੁੱਲਿਆ ਅਤੇ ਮਟਕੀ ਭੱਜੀ ਹਨੇਰੇ ਦੀ, ਛੱਡ ਰਾਤਾਂ ਦੀਆਂ ਹਕਾਇਤਾਂ ਨੂੰ ਕੋਈ ਗੱਲ ਕਰ ਨਵੀਂ ਸਵੇਰੇ ਦੀ। ਠੀਕ ਹੈ, ਇਹਦੇ ਵਿੱਚ ਰੂਪਕ ਅਲੰਕਾਰ ਦੀ ਗੱਲ ਕੀਤੀ ਗਈ ਹੈਗੀ ਹੈ। ਇਹ ਤਾਂ ਅਸੀਂ ਆਪਣਾ ਪੂਰੇ ਦਾ ਪੂਰਾ ਇੱਕ ਜਿਹੜਾ ਹੈ ਟੈਸਟ ਪੇਪਰ, ਅਤੇ ਉਮੀਦ ਕਰਦੀ ਹੈਗੀ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊਗਾ ਕਿ ਤੁਹਾਡੀ ਪੇਪਰ ਦੀ ਵਧੀਆ ਤਿਆਰੀ ਹੋ ਜਾਣੀ ਹੈ ਇਹਦੇ ਨਾਲ। ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਿਓ, ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਚੈਨਲ 'ਤੇ ਨਵੇਂ ਆਏ ਹੈਗੇ ਹੋ ਤਾਂ ਚੈਨਲ ਦੀ ਪਲੇਲਿਸਟ ਜ਼ਰੂਰ ਵੇਖਿਓ ਬੇਟਾ, ਔਰ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਫਿਰ ਮਿਲਦੇ ਹੈਗੇ ਅਗਲੀ ਵੀਡੀਓ ਦੇ ਨਾਲ।